लाल किले मामले विच जमानत ते रिहा होए दीप सिद्धू श्री दरबार साहब नतमस्तक होने लई पहुंचे। इस मौके उन्होंने सरबत दे भले दी अरदास कीती ते परमात्मा दा शुकराना कीता। इस मौके उन्होंने पत्रकारां नाल गल्लबात करदे होए कहा कि वह अज दरबार साहब गुरु महाराज का शुकराना करन लई आए हन। उन्होंने कहा कि गुरु रामदास महाराज ने उन्होंने सिर ते हथ रख्या है। उन्होंने कहा कि उन्हां किसानी अंदोलन की चढ़दी कला लई भी अरदास कीती है। एक तो श्री गुरु रामदास साहब का शुकराना करना है जी, क्योंकि उन्होंने हाथ दे के रखा, लगता ही नहीं सी इन्नी छेती बाहर आ जाएंगे। दूजी सिचुएशन एक जी सिचुएशन ये बनी हुई है भी महामारी चल रही है, पेंडेमिक चल रहा, हुण ही मैनू पता लग्या भी बड़े लोग दे आर लूजिंग देयर लाइफ्स, है ना, वो बेचारे इस पेंडेमिक च मर रहे हैं, उन्हां दी भी अरदास करांगे, पर अपने किसान मोर्चे की भी अरदास करांगे भी आपां जित के आईए उत्थों। सो हरमंदर साहब आउण दा मकसद यही है जी, असी कुछ आपदे परिवारक तौर पर आके नमाणे हो के गुरु साहब अगे जाके अरदास करिए, शुकराना करिए, तो इस करके हरमंदर साहब आए हैं जी। देखा जावे तां जेल जेल दा सफर जिहड़ा वा ओह किस तरह कितनी देर जड़ी जेल दा सफर तां उत्थे तां जिहड़ा सहारा सी ओह इत्थों ही मिलिया। रोज़ अरदास करदा हुंदा सी, रोज़ श्री गुरु रामदास साहब नूं अरदास करनी, बाबा दीप सिंह नूं अरदास करनी, और उन्हां नूं कहना शहीदां सिंघां दा पहरा ला के रखो, क्योंकि साढ़े मोर्चे च ते जेल तक मैं ये गल कहना भी प्रतख हुई है ये गल, शहीदां सिंघां दा पहरा रहा, साडा वाल भी नहीं विंगा होण दिता भाई, नहीं लगता नहीं सी इन्नी छेती बाहर आ जाएंगे। मैनू आप नूं आए सी, और मैं वकील हाँ एक पेशे दे तौर पर, एक्टर तो हैगा ही हाँ, पर उदू पहला मैं वकालत की आ, मैनू आए सी भी 7-8 महीनों लई मिनीमम गए अंदर, पर जदों जिस तरह की आपां कानूनी लड़ाई भी लड़ी आ, डिसमिस ऑर्डर करन दा या बेल करन दा भी कोई आधार ही नहीं सी उन्हां कोले, किसे तरह का कोई एविडेंस नहीं पुलिस कोले, जो इल्जाम लाए बेबुनियाद, मतलब और जज भी इहोजे रब्बी रूहां मिलियां भी उन्होंने ऑर्डर च ये गल्लां लिखियां, एक एक गल क्लीयर की ऑर्डर च लिख लिख के, चाहे मेरा पहला बेल ऑर्डर सी, उदू बाद रिमांड का ऑर्डर तुसी पढ़ लो, उदू बाद दूजा बेल ऑर्डर पढ़ो, तुसी बेल ऑर्डर पढ़ोगे हैरान हो जाओगे, जिवें उन्होंने पुलिस वालों उन्होंने खिंचया तो पुलिस वालों ने कहा भी तुसी बेईमानी कर रहे हो इस बंदे नू, क्योंकि एक पब्लिक फेस आ, तुसी जान के एक एग्जाम्पल बना रहे हो इस बंदे की, और ये सरकारां दे या किसी पोलीटिकल वेंडेटा इहदे चों तुसी कढ रहे हो, अदरवाइज इन्हें ना कोई वॉयलेंस की आ, ना किसी ने इंस्टीगेट की ना किसी होर ये भड़काहट च या किसी उत्थे जो भी कुछ जे कुछ गलत होया होवे कुट नाल पुलिस नाल कुटमार हुई उहदे च इनवॉल्व सी। दीप जी देखा जावे तो किहा जा रहा कि दीप सिद्धू जदों उत्थे होया सी हिंसा होई सी उस तों बाद भजदे नजर आए सी बाइक दे उत्ते, हाँ जी, की है सारी वीडियो की है? नहीं जी ओह उत्थों नहीं, जिहड़ा मैं उत्थे मोटरसाइकिल लै के निकलिया उहनूं पेश बड़ा गलत कीता गया, ओह सुखदेव दे ढाबे दे सामने जो मैं आके एक ट्रैक्टर पर बैठ के हिंदी च लाइव किया ना, वो इस करके किया सी क्योंकि नैशनल मीडिया ने बड़ी ही गलत तरह का नैरेटिव थ्रो कर लग गए सी। सो सुखदेव के ढाबे पर जो मैं किया उत्थे मेरे ते अटैक होया, उत्थे 15-20 बंदे ने अटैक किया, कुछ बंदे ने मैनू कहा भाई तू लड़ी ना, क्योंकि आपां आपदे ही बंदे नाल गालू गाली हुंदे चंगे नहीं लगते, वह गल सारी मेरे ते ही आ जानी सी भी तू निकल जा इत्थों। उत्थों मैं निकलिया गांह एक बंदे दा मोटरसाइकिल लिया, उहदे तो उन्हां दा नंबर लिया भी बाद च मोटरसाइकिल वापस भेज देंगे, वापस भी भेजिया, और सुखदेव दे ढाबे तो मैं उत्थों मोटरसाइकिल लैके निकलिया, क्योंकि अदरवाइज़ उन्होंने या तो उन्होंने तो लड़ाई वह धार के आए थे भी इन यदा कोई ना कोई नुकसान करना। सिद्धू आर एस एस बीजेपी के नाल भी रलिया होया, वह तो हुण इल्जाम लगते लगते 6 महीने हो गए भाई, है ना, तो 6 महीने हो गए इस इल्जाम नू लगते लगते, यदि कोई बुनियाद नहीं है, कोई आधार नहीं है, ये गल्लां बड़ियां आपां इहदे ते बहुत गल्लां कर चुके हैं। जे उत्थों तक अपनी कोई गल हुंदी, अज सनी देओल बाई नाल आपां इलैक्शन लड़ के गए हैं, इत्थे अज कोई नाता ही नहीं रहा,
है ना। दूजी गल काल कोठड़िया च नहीं जाना सी, भुखे नहीं सौना सी, रातां नूं जगा जगा के नहीं रखना सी। फिर इन्ने केस नहीं पैने सी, हजे 2 FIR तो अपने ते ऑलरेडी उन्होंने कीतियां हुई। सो ये सरकारां दे बंदियां दे नाल काम नहीं होंदे होंदे। देखो परिवारक तौर ते तां खड़ना ही चाहीदा सी, जिहड़े जिहड़े दोस्त हुंदे आ ना, जिहड़े असल हुंदे आ दोस्त, और कोई कोई हुंदा जदों समय ते भीड़ पैंदी आ थोड़े ते जां सरकारां दे थोड़े अगेंस्ट या स्टेट थोड़े अगेंस्ट हो जांदी आ, उदों कोई कोई खड़दा भाई, हर बंदा नहीं खड़दा। बथेरे लोक भजदे देखे मैं, नहीं पार्टी आए हैं भी। मैं ये गल जरूर कहना भी पंजाब नूं एक कंप्लीट पोलीटिकल स्ट्रक्चर इहो जिहा होवे जिहड़ा पंजाब दे असल मसलियां दी गल करे। सानूं उहो जिही किसे पोलीटिकल लीडरशिप की जरूरत आ, और वो खेतरी लीडरशिप होवे, क्योंकि पंजाब दे मसले खेतरी आ। दिल्ली ने सानू कदे न्याय नहीं दिता, दिल्ली ने साडे मसलियां नू कदे समझ के उन्हां नू कदे सानू सुलझाया नहीं। सो इस करके सानू साडी खेतरी पार्टी जिहड़ी सानू रिप्रजेंट करे, साडे लोकां दे जज्बातां नू रिप्रजेंट करे, साडे मसलियां दे हल देवे, उहदी बड़ी जरूरत आ। ਬਾਈ ਜੀ ਮੈਂ ਦੇਣ ਹੀ ਨਹੀਂ ਦੇ ਸਕਦਾ ਸਾਡੇ ਬੰਦਿਆਂ ਦਾ, ਅਤੇ ਮੈਂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ, ਇਹਨਾਂ ਨੇ ਤਾਂ ਇੱਥੋਂ ਤਾਂ ਸ਼ਕਤੀ ਮਿਲੀ, ਇਹਨਾਂ ਨੇ ਸਾਨੂੰ ਹੱਥ ਦੇ ਕੇ ਰੱਖਿਆ, ਪਰ ਮੈਂ ਸਾਡੀਆਂ ਉਹਨਾਂ ਰੂਹਾਂ ਦਾ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਨਾਲ ਖੜ ਕੇ ਐਂ ਆਵਾਜ਼ ਬੁਲੰਦ ਕੀਤੀ। ਉਹ ਸਾਰਾ ਜਿਹੜਾ ਮੇਰੇ 'ਤੇ ਤੌਮਤਾਂ ਲਾਈਆਂ ਗਈਆਂ, ਉਹਨਾਂ ਤੌਮਤਾਂ ਨੂੰ ਖਤਮ ਕੀਤਾ, ਅਤੇ ਜਦੋਂ ਮੈਂ ਬਾਹਰ ਆਇਆ ਤਾਂ ਆਲਮ ਹੀ ਕੁਛ ਹੋਰ ਸੀ। ਜਦੋਂ ਅੰਦਰ ਗਏ ਹਾਂ ਖਲਕਤ ਸਾਰੀ ਉਲਟ, ਜਦੋਂ ਬਾਹਰ ਆਇਆ ਉਹੀ ਖਲਕਤ ਤੁਹਾਡੇ ਹੱਕ 'ਚ। ਇਹ ਤਾਂ ਕੋਈ ਚਮਤਕਾਰ ਹੀ ਹੋ ਸਕਦਾ। ਔਰ ਇਹ ਹਾਂਜੀ ਬਾਈ ਪਤਾ ਕੀ ਹੁੰਦਾ, ਜਦੋਂ ਐਡੀਆਂ ਵੱਡੀਆਂ ਲਹਿਰਾਂ ਉੱਠਦੀਆਂ ਨਾ, ਉਹਨਾਂ ਲਹਿਰਾਂ ਦੇ ਵਿੱਚ ਲੋਕ ਕੁਛ ਚਿਹਰਿਆਂ ਨਾਲ ਆਈਡੈਂਟੀਫਾਈ ਕਰਨ ਲੱਗ ਜਾਂਦੇ ਆ। ਉਸ ਆਈਡੈਂਟੀਫਿਕੇਸ਼ਨ ਦਾ ਕਾਰਨ ਹੀ ਸੀ ਵੀ ਲੱਖੇ ਨਾਲ ਅਤੇ ਮੇਰੇ ਨਾਲ ਯੂਥ ਆਈਡੈਂਟੀਫਾਈ ਕਰਨ ਲੱਗ ਗਿਆ ਵੀ ਇਹ ਸਾਡੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਆ, ਸਾਡੇ ਜਜ਼ਬਾਤਾਂ ਦੀ ਗੱਲ ਕਰਦੇ ਆ ਇਹ। ਔਰ ਗੱਲ ਕੀ ਕਰਦੇ ਸੀ, ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ, ਸਾਨੂੰ ਸਾਡੇ 'ਤੇ 84 ਆਈ, ਦਰਬਾਰ ਸਾਹਿਬ ਨੂੰ ਢਾਹ ਦਿੱਤਾ ਗਿਆ, ਉਹਦਾ ਕਲੋਜ਼ਰ ਨਹੀਂ ਮਿਲਿਆ ਸਾਨੂੰ। ਉਦੋਂ ਬਾਅਦ ਸਿੱਖ ਜੈਨੋਸਾਈਡ ਹੋਈ, ਉਹਦਾ ਕਲੋਜ਼ਰ ਨਹੀਂ ਮਿਲਿਆ ਸਾਨੂੰ। ਸਾਡੇ ਇੱਥੇ ਹਜ਼ਾਰਾਂ ਨੌਜਵਾਨ ਮਾਰੇ ਗਏ, ਖਾਲੜਾ ਸਾਹਿਬ ਨੇ ਕਿੰਨਾ ਕੰਮ ਕੀਤਾ ਸਾਡੇ ਸਾਹਮਣੇ ਆ, ਬੇਦੋਸ਼ੇ ਨਿਰਦੋਸ਼ ਨੌਜਵਾਨ ਚੱਕ ਚੱਕ ਮਾਰੇ ਗਏ, ਉਹਦਾ ਕਲੋਜ਼ਰ ਨਹੀਂ ਮਿਲਿਆ ਸਾਨੂੰ। ਜਦੋਂ ਇਹਨਾਂ ਸਾਰੀਆਂ ਘਟਨਾਵਾਂ ਦਾ ਕਲੋਜ਼ਰ ਨਾ ਮਿਲਿਆ ਹੋਵੇ ਅਤੇ ਲੋਕਾਂ ਦੇ ਮਨਾਂ 'ਚ ਗੁੱਸਾ ਪਿਆ ਹੋਵੇ, ਜਿਹੜੇ ਕੋਈ ਬੰਦੇ ਆ ਕੇ ਉਸ ਗੁੱਸੇ ਦੀ ਗੱਲ ਕਰਨ ਜਾਂ ਉਹਨਾਂ ਦੇ ਜਜ਼ਬਾਤਾਂ ਨੂੰ ਰਿਪ੍ਰਜੈਂਟ ਕਰਨ, ਲੋਕ ਉਹਨਾਂ ਨਾਲ ਆਈਡੈਂਟੀਫਾਈ ਕਰਨਾ ਸ਼ੁਰੂ ਕਰ ਦਿੰਦੇ ਆ। ਹਾਂਜੀ ਅਤੇ ਲੱਖਾ ਸਦਾਨਾ ਤੁਹਾਡੇ ਨਾਲ ਕਿਉਂ ਨਹੀਂ ਖਲੋਤਾ ਬਾਈ? ਇਹ ਤਾਂ ਹੁਣ ਉਹਨਾਂ ਦੀ ਮਰਜ਼ੀ ਆ ਵੀ ਖਲੋਤੇ ਕਿ ਨਹੀਂ ਖਲੋਤੇ, ਮੈਨੂੰ ਇਹ ਵੀ ਨਹੀਂ ਪਤਾ। ਪਰ ਮੈਂ ਇਹ ਕਹਿੰਦਾ ਜੋ ਵੀ ਇਸ ਅੰਦੋਲਨ 'ਚ ਜਾਂ ਕੋਈ ਹੋਰ ਸਾਡੇ ਨੌਜਵਾਨ ਨਾਲ ਪੁਲਿਸ ਧੱਕਾ ਕਰਦੀ ਆ, ਆਪਾਂ ਉਹ ਸਾਰਿਆਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਹੁਣ ਧੱਕਾ ਨਹੀਂ ਹੋਣ ਦੇਵਾਂਗੇ। ਬੜਾ ਸਹਿ ਲਿਆ ਪੰਜਾਬ ਨੇ, ਔਰ ਇਹ ਸਾਨੂੰ ਸਾਰਿਆਂ ਨੂੰ ਪਤਾ, ਔਰ ਅਸੀਂ ਵੰਡ ਵੀ ਨਹੀਂ ਹੋਣ ਦੇਣੀ ਵੀ ਇੱਥੇ ਸਿੱਖ ਹਿੰਦੂ ਦੀ ਵੰਡ ਕਰਾ ਦਈਏ ਜਾਂ ਮੁਸਲਮਾਨ ਦੀ ਵੰਡ ਕਰਾ ਦਈਏ। ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣ। ਸਿੰਘੂ ਜਲਦੀ ਪਹੁੰਚਾਂਗੇ ਜੀ, ਔਰ ਉਹ ਸਾਡਾ ਹੋਂਦ ਦੀ ਲੜਾਈ ਆ, ਸਾਡਾ ਅੰਦੋਲਨ ਆ, ਅਤੇ ਸਾਡੀ ਜਿਹੜੀ ਉੱਥੇ ਸਾਰੇ ਬੰਦੇ ਹਜੇ ਤੱਕ ਬੈਠੇ ਆ ਅਤੇ ਇਸ ਲੀਡਰ। ਹਾਂਜੀ ਹਾਂਜੀ ਜਲਦੀ, ਨਹੀਂ ਮੈਂ ਆਉਂਦੇ ਆਉਂਦੇ ਜਾ ਕੇ ਵੀ ਆਇਆ ਅਤੇ ਬੜੀ ਛੇਤੀ ਜਾਵਾਂਗੇ ਜੀ। ਬਾਈ ਮੈਂ ਤੁਹਾਨੂੰ ਦੱਸਿਆ ਨਾ, ਜਦੋਂ ਸਟੇਟ ਦੀ ਮਾਰ ਪੈਂਦੀ ਹੈ ਨਾ, ਉਹਦੇ ਖਿਲਾਫ ਬੋਲਣਾ ਬਹੁਤ ਔਖਾ। ਵੱਡੇ ਵੱਡੇ ਡਰ ਜਾਂਦੇ ਆ, ਵੱਡੇ ਰਿਸ਼ਤੇਦਾਰ ਭੱਜ ਜਾਂਦੇ ਆ, ਆਪਦੇ ਬੰਦੇ ਆਪਦੇ ਸਕੇ ਸੰਬੰਧੀ ਭੱਜ ਜਾਂਦੇ ਆ। ਉਹ ਤਾਂ ਫਿਰ ਇੰਡਸਟਰੀ ਦੇ ਬੰਦੇ ਸੀ, ਹੌਲੀ ਹੌਲੀ ਜਦੋਂ
ਜਦੋਂ ਇੱਕ ਆਵਾਜ਼ ਬਦਲਦੀ ਆ, ਜਦੋਂ ਮਾਹੌਲ ਬਦਲਦਾ, ਫਿਰ ਲੋਕ ਖੜ੍ਹੇ ਹੁੰਦੇ ਆ ਅਤੇ ਫਿਰ ਅਦਰਵਾਈਜ਼ ਬਹੁਤ ਇਹ ਤਾਂ ਸਦੀਆਂ ਤੋਂ ਦੇਖਿਆ ਗਿਆ ਨਾ, ਜਦੋਂ ਹਕੂਮਤਾਂ ਖਿਲਾਫ ਹੁੰਦੀਆਂ ਉਦੋਂ ਕੋਈ ਅਸਲ ਬੰਦੇ ਅਤੇ ਅਸਲ ਰੂਹਾਂ ਹੀ ਖੜ੍ਹਦੀਆਂ ਤੁਹਾਡੇ ਹੱਥ 'ਚ। ਬੜੀ ਕੋਸ਼ਿਸ਼ਾਂ ਹੋਈਆਂ ਕਿਸਾਨੀ ਅੰਦੋਲਨ ਨੂੰ ਢਹਿ ਲਾਉਣ ਵਾਸਤੇ, ਤੁਹਾਡੇ ਉੱਤੇ ਵੀ ਪਰਚੇ ਦਰਜ ਕੀਤੇ, ਹੋਰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਤਾਂ ਹੁਣ ਲੱਗਦਾ ਕਿ ਜਿਹੜਾ ਕੋਰੋਨਾ ਦੀ ਇੱਕ ਨਵੀਂ ਮਾਰ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ, ਆਕਸੀਜਨ ਨਹੀਂ ਹੈਗੀ, ਕੋਰੋਨਾ ਨਾਲ ਫੈਲਾ ਦੇ ਕਿਸਾਨ, ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ, ਲੱਗਦਾ ਕਿ ਫਿਰ ਇਹ ਢਹਿ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਦੇਖੋ ਬਾਈ, ਇਹਦੇ 'ਤੇ ਕਿੰਨੀ ਕੁ ਸੱਚਾਈ ਆ ਇਹ ਤਾਂ ਨਹੀਂ ਮੈਨੂੰ ਪਤਾ, ਕੋਂਸਪੀਰੇਸੀ ਥਿਊਰੀਜ਼ ਤਾਂ ਹਮੇਸ਼ਾ ਹੀ ਕੰਮ ਕਰਦੀਆਂ ਹੁੰਦੀਆਂ, ਪਰ ਜਿਹੜੀ ਇਹਦੇ ਨਾਲ ਇੱਕ ਗੱਲ ਵਾਚਣੀ ਬੜੀ ਜ਼ਰੂਰੀ ਆ ਵੀ ਰੋਜ਼ ਦੇ 300-300 ਬੰਦੇ ਇਕੱਲੇ ਦਿੱਲੀ 'ਚ ਮਰ ਰਹੇ ਆ, ਹੁਣ ਉਹ ਬੰਦੇ ਮਰ ਰਹੇ ਆ, ਇਹ ਤਾਂ ਕੋਈ ਗੱਲ ਸਾਡੇ ਸਮਝ ਆਉਣੀ। ਔਰ ਮੇਰੇ ਖਿਆਲ ਇੰਡੀਆ 'ਚ 2400-2500 ਬੰਦਾ ਦਿਨ ਦਾ ਮਰ ਰਿਹਾ, ਸੋ ਪੈਂਡੈਮਿਕ ਦਾ ਕਹਿਰ ਤਾਂ ਹੈਗਾ ਹੀ ਹੈਗਾ, ਸਾਨੂੰ ਵੀ ਧਿਆਨ ਰੱਖਣਾ ਚਾਹੀਦਾ ਅਤੇ ਡਿਜ਼ਾਸਟਰ ਮੈਨੇਜਮੈਂਟ ਐਕਟ ਵੀ ਇੱਥੇ ਆਪਣੇ ਐਪਲੀਕੇਬਲ ਆ, ਸਾਨੂੰ ਧਿਆਨ ਰੱਖਣਾ ਚਾਹੀਦਾ, ਸਾਨੂੰ ਉਹ ਪ੍ਰੋਟੋਕੋਲ ਜੋ ਸਰਕਾਰ ਨੇ ਇੱਥੇ ਸਾਨੂੰ ਦੱਸੇ ਆ, ਸੋਸ਼ਲ ਡਿਸਟੈਂਸਿੰਗ ਹੋਵੇ, ਚਾਹੇ ਸਾਨੂੰ ਜਿੰਨੇ ਕੁ ਬੰਦੇ ਇਕੱਠ ਕਰਨ ਦਾ ਹਾਂਜੀ ਕਿਹਾ ਗਿਆ ਹੋਵੇ, ਉਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਪਰ ਨਾਲ ਦੀ ਨਾਲ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਸਾਡੇ ਕਿਸਾਨ ਉੱਥੇ ਬੈਠੇ ਆ ਅਤੇ ਮਹਾਮਾਰੀ ਫੈਲ ਰਹੀ ਆ, ਸਰਕਾਰ ਕਿਸਾਨਾਂ ਨਾਲ ਜੈਨੂਇਨ ਟਾਕਸ 'ਚ ਜਲਦੀ ਤੋਂ ਜਲਦੀ ਇੰਗੇਜ ਹੋਵੇ ਅਤੇ ਇਸ ਜਿਹੜੀ ਆਪਣੇ ਐਜੂਟੇਸ਼ਨ ਆ ਉਹਦਾ ਕੋਈ ਨਾ ਕੋਈ ਹੱਲ ਨਿਕਲੇ। ਪਰ ਸਰਕਾਰ ਨੂੰ ਕਿੱਥੇ ਦੇਖਦੇ ਹੋ, ਕੇਂਦਰ ਦੀ ਸਰਕਾਰ ਜਿਹੜੀ ਹੈ ਤੁਹਾਨੂੰ ਸਾਹਮਣੇ ਦੇਖੇ ਟਾਕ ਦੀ, ਸਭ ਤੁਸੀਂ ਕਿਹਾ ਕਿ ਟਾਕ ਤੋਂ ਬਿਨਾਂ ਹੱਲ ਨਹੀਂ ਹੈ, ਟਾਕ 22 ਜਨਵਰੀ ਤੋਂ ਬਾਅਦ ਨਹੀਂ ਹੋਈ, ਅਸੀਂ ਵੀ ਉੱਥੇ ਸੀ ਜਦੋਂ ਲਾਸਟ 22 ਜਨਵਰੀ ਤੋਂ ਕੇਂਦਰ ਦੇ ਨਾਲ ਖਤਮ ਹੋਇਆ, ਉਸ ਤੋਂ ਬਾਅਦ 26 ਜਨਵਰੀ ਦਾ ਇੰਸੀਡੈਂਟ ਹੁੰਦਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਦੇਖੋ ਸਰਕਾਰ ਮੈਨੂੰ ਐਂ ਲੱਗਦਾ, ਦੇਖੋ ਮੇਰਾ ਆਪਦਾ ਪਰਸਨਲ ਵਿਊ ਆ, ਸਰਕਾਰ ਨੇ ਇਸ ਐਜੂਟੇਸ਼ਨ ਦੀ ਸੀਰੀਅਸਨੈਸ ਨੂੰ ਕਦੇ ਸਮਝਿਆ ਨਹੀਂ, ਇਸ ਐਜੂਟੇਸ਼ਨ ਨੂੰ ਐਨਾਲਾਈਜ਼ ਸਹੀ ਨਹੀਂ ਕੀਤਾ, ਇਸ ਐਜੂਟੇਸ਼ਨ ਦੀ ਜਿਹੜੀ ਇੱਕ ਸਿਗਨੀਫਿਕੈਂਸ ਆ ਉਹਨੂੰ ਹਮੇਸ਼ਾ ਹੀ ਉਹ ਘੱਟ ਦੇਖਦੇ ਰਹੇ, ਇਹਦੀ ਗਲੋਬਲ ਸਿਗਨੀਫਿਕੈਂਸ ਆ, ਔਰ ਲੋਕ ਆਲ ਇੰਡੀਆ ਲੈਵਲ 'ਤੇ ਕਿਸਾਨ ਥਰੈਟਨਡ ਫੀਲ ਕਰ ਰਹੇ ਆ, ਕਿਸਾਨਾਂ ਨੂੰ ਐਂ ਲੱਗਦਾ ਵੀ ਸਾਡੀ ਹੋਂਦ ਹੀ ਨਹੀਂ ਰਹਿਣੀ, ਅਸੀਂ ਤਾਂ ਮੁਜ਼ਾਹਰਿਆਂ ਤੋਂ ਮਾਲਕ ਬਣੇ ਸੀ, ਫਿਰ ਮੁੜ ਕੇ ਮੁਜ਼ਾਹਰੇ ਬਣ ਜਾਂਗੇ, ਅਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਮਾਲਕ ਬਣਾਇਆ ਸੀ। ਸਰਕਾਰ ਨੇ ਕਦੇ ਵੀ ਜੈਨੂਇਨ ਟਾਕਸ 'ਚ ਮੈਨੂੰ ਐਂ ਲੱਗਦਾ ਵੀ ਇੰਗੇਜ ਹੀ ਨਹੀਂ ਕੀਤਾ ਕਿਸਾਨਾਂ ਨੂੰ, ਹੁਣ ਸਰਕਾਰ ਨੂੰ ਇਹ ਗੱਲ ਛੇਤੀ ਤੋਂ ਛੇਤੀ ਸਮਝ ਲੈਣੀ ਚਾਹੀਦੀ ਆ ਵੀ ਇਹਦਾ ਕੋਈ ਗੱਲਬਾਤ ਰਾਹੀਂ ਅਸੀਂ ਇਸ ਡੈਡਲੌਕ ਨੂੰ, ਇਸ ਸਟੇਲਮੇਟ ਨੂੰ ਤੋੜੀਏ, ਇਹਦਾ ਹੱਲ ਨਿਕਲੇ ਅਤੇ ਸਾਡੇ ਲੋਕ ਉੱਥੋਂ ਜਿੱਤ ਕੇ ਆਉਣ ਮੋਰਚੇ। 22 ਜਨਵਰੀ ਤੋਂ ਬਾਅਦ ਸਾਰਾ ਠੀਕਰਾ ਤੁਹਾਡੇ 'ਤੇ ਫੋੜਿਆ ਗਿਆ, ਕਾਰਨ ਕੀ ਹੈ ਕਿ 26 ਜਨਵਰੀ 26 ਜਨਵਰੀ ਤੋਂ ਬਾਅਦ, ਹਾਂਜੀ, ਕਾਰਨ ਕੀ ਹੈ ਕਿ ਇਸ ਤਰੀਕ ਨੂੰ, ਇਸ ਚੀਜ਼ ਨੂੰ ਹਾਈਲਾਈਟ ਬਹੁਤ ਕੀਤਾ ਗਿਆ ਸਰਕਾਰ ਵੱਲੋਂ, ਪਰ ਆਪਣੀਆਂ ਜਿਹੜੀਆਂ ਗੱਲਾਂ ਸੀ ਉਹਨੂੰ ਬਿਲਕੁਲ ਪਿੱਛੇ ਛੱਡ ਦਿੱਤਾ ਗਿਆ? ਬਈ ਇਹ ਗੱਲਾਂ, ਇਹਦਾ ਨਾ ਰੀਜ਼ਨ ਇਹ ਆ, ਉਹ ਹਮੇਸ਼ਾ ਹੀ ਸਕੇਪਗੋਟ ਲੱਭਦੇ ਹੁੰਦੇ ਆ, ਐਡੀਆਂ ਵੱਡੀਆਂ ਲਹਿਰਾਂ ਨੂੰ ਇੱਕ ਬੰਦੇ ਤੱਕ ਆ ਕੇ ਸੀਮਤ ਕਰ ਦੇਣਾ ਅਤੇ ਬਾਕੀ ਪਰਤਾਂ ਨੂੰ ਫਰੋਲਣਾ ਹੀ ਨਹੀਂ, ਇਹ ਹਾਂਜੀ ਚੱਲੀਏ, ਤਾਂ ਹਮੇਸ਼ਾ ਹੀ ਸਕੇਪਗੋਟ ਲੱਭਦੀਆਂ ਹੁੰਦੀਆਂ ਸਰਕਾਰਾਂ। ਸਰਕਾਰ ਨੇ ਇਹੀ ਕੰਮ ਹੁਣ ਕੀਤਾ, ਹਾਲਾਂਕਿ ਜੇ ਅਸਾਂ ਅੰਦੋਲਨ ਨੂੰ ਜੇ ਆਪਾਂ ਐਨਾਲਾਈਜ਼ ਕਰੀਏ ਤਾਂ ਇਹਦੀਆਂ ਇੰਨੀਆਂ ਕੁ ਪਰਤਾਂ ਸਾਹਮਣੇ ਆਉਣਗੀਆਂ, ਉਹਨਾਂ ਨੂੰ ਸਮਝਣ ਵਾਸਤੇ, ਉਹਨਾਂ ਨੂੰ, ਉਹਨਾਂ ਦੀ ਗੱਲ ਕਰਨ ਵਾਸਤੇ ਕੋਈ ਆਪਣੇ ਵਾਸਤੇ ਲੰਬਾ ਟਾਈਮ ਚਾਹੀਦਾ। ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਾਂਗਰਸ ਪਾਰਟੀ, ਅਕਾਲੀ ਦਲ, ਕਿਉਂਕਿ ਬੀਜੇਪੀ ਇਕੱਲੀ, ਚਲੋ ਉਹਨਾਂ ਨਾਲ ਬੈਠ ਕੇ ਕਰਦੇ ਨਹੀਂ, ਬੈਠ ਕੇ ਜਾਂਦੇ ਨਹੀਂ, ਕਰਦੇ ਨਹੀਂ, ਪਾਰਲੀਮੈਂਟ ਅੱਗੇ ਜ਼ਿਆਦਾ ਇਕੱਠ ਜ਼ਿਆਦਾ ਹੋ ਗਿਆ ਭਾਈ ਸਰ ਜੀ, ਅੰਮ੍ਰਿਤਸਰ ਤੋਂ ਪੰਜਾਬ ਨਾਲ ਲਈ ਧਰਮਵੀਰ ਗਿੱਲ ਦੀ ਰਿਪੋਰਟ।